ਆਹ ਵੇਖੋ, ਇਹ ਬੜਾ ਸਵਾਦ ਹੁੰਦਾ ਹੈ। ਇਹ ਸਵਾਦ ਹੁੰਦਾ, ਇਹ 'ਚ ਕੋਈ ਪਤਾ ਨਹੀਂ ਕਿਹੜਾ ਮੀਟ ਪਾਇਆ, ਰੱਬ ਹੀ ਜਾਣੇ। ਤੇ ਨਾ ਹੀ ਕਦੀ ਪੁੱਛਿਓ ਤੇ ਨਾ ਹੀ ਜਾ ਕੇ ਡਾਕੂਮੈਂਟਰੀ ਦੇਖਿਓ। ਯਕੀਨ ਮੰਨੇ, ਜੇ ਦੇਖ ਲਈ ਤੁਸੀਂ ਖਾਣਾ ਨਹੀਂ। ਇਹ ਚੱਕਰ ਆ। ਇਹ ਚਿਕਨ ਹੈ, ਇਹਦਾ ਵੀ ਨਾ ਪੁੱਛੋ, ਪਰ ਸਵਾਦ ਆ।